ਅਕਾਲ, ਸਵਾਗਤ ਹੈ ਤੁਹਾਡੇ ਸਾਰਿਆਂ ਦਾ ਹੈਡਲਾਈਨ ਕੈਨੇਡਾ ਦੀ ਅੱਜ ਦੀ ਇਸ ਖਾਸ ਪੇਸ਼ਕਸ਼ ਦੇ ਵਿੱਚ। ਟੋਰਾਂਟੋ ਤੋਂ ਮੈਂ ਹਾਂ ਜਸਲੀਨ ਕੌਰ। ਪਿਛਲੇ ਹਫ਼ਤੇ ਅਸੀਂ ਤੁਹਾਡੀ ਗੱਲਬਾਤ ਕਰਵਾਈ ਸੀ ਕੁਝ ਬਿਜ਼ਨਸ ਓਨਰਸ ਦੇ ਨਾਲ ਤੇ ਜਾਣਿਆ ਸੀ ਕਿ ਉਹਨਾਂ ਨੂੰ ਵੈਕਸੀਨ ਪਾਸਪੋਰਟ ਸਿਸਟਮ ਦੇ ਨਾਲ ਕੀ ਚੈਲੰਜਸ ਆ ਰਹੇ ਨੇ ਤੇ ਕੀ ਕੰਸਰਨਸ ਹਨ ਉਹਨਾਂ ਦੇ। ਇਸੇ ਸੰਬੰਧੀ ਸਾਡੀ ਖਾਸ ਪੇਸ਼ਕਸ਼ ਅੱਜ ਵੀ ਜਾਰੀ ਰਹੇਗੀ। ਸ਼ੁਰੂਆਤ ਕਰਦੇ ਹਾਂ ਅੱਜ ਦੇ ਐਪੀਸੋਡ ਦੀ। ਕੈਨੇਡਾ ਦੇ ਵਿੱਚ ਲਗਾਤਾਰ ਵਧ ਰਹੇ ਕਰੋਨਾ ਵਾਇਰਸ ਕੇਸਿਸ ਨੂੰ ਘਟਾਉਣ ਲਈ ਅਤੇ ਵੈਕਸੀਨੇਸ਼ਨ ਨੰਬਰਸ ਨੂੰ ਵਧਾਉਣ ਲਈ ਵੱਖ-ਵੱਖ ਸੂਬੇ ਦੀਆਂ ਸਰਕਾਰਾਂ ਵੱਲੋਂ ਵੈਕਸੀਨ ਪਾਸਪੋਰਟ ਸਿਸਟਮ ਇੰਟਰੋਡਿਊਸ ਕਰ ਦਿੱਤਾ ਗਿਆ ਹੈ। ਇਸ ਨਾਲ ਕਈ ਲੋਕੀ ਖੁਸ਼ ਹਨ, ਪਰ ਉੱਥੇ ਹੀ ਕਈ ਲੋਕੀ ਨਾਰਾਜ਼ ਵੀ ਹਨ। ਵੈਕਸੀਨ ਪਾਸਪੋਰਟ ਸਿਸਟਮ ਦੇ ਨਾਲ ਕੁਝ ਬਿਜ਼ਨਸ ਓਨਰਸ ਨੂੰ ਵੀ ਕਈ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਸੰਬੰਧੀ ਗੱਲਬਾਤ ਲਈ ਅੱਜ ਅਸੀਂ ਪਹੁੰਚੇ ਹਾਂ ਟੋਰਾਂਟੋ ਡਾਊਨਟਾਊਨ ਦੇ ਵਿੱਚ ਸਥਿਤ ਚੰਦਨ ਫੈਸ਼ਨ ਤੇ ਔਰ ਗੱਲਬਾਤ ਕਰਾਂਗੇ ਬਿਜ਼ਨਸ ਓਨਰ ਜਤਿੰਦਰਪਾਲ ਸਿੰਘ ਜੀ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਪੀਟੀਸੀ ਪੰਜਾਬੀ ਤੇ। ਸਤਿ ਸ਼੍ਰੀ ਅਕਾਲ ਜਸਲੀਨ ਜੀ, ਸਤਿ ਸ਼੍ਰੀ ਅਕਾਲ। ਤੁਸੀਂ ਆਏ ਚੰਦਨ ਫੈਸ਼ਨ ਤੇ, ਅਸੀਂ ਤੁਹਾਡਾ ਵੈਲਕਮ ਕਰਦੇ ਹਾਂ ਪੀਟੀਸੀ ਵਾਲਿਆਂ ਦਾ ਕਿ ਪੀਟੀਸੀ ਨੇ ਸਾਨੂੰ ਟਾਈਮ ਦਿੱਤਾ ਤੇ ਬਹੁਤ-ਬਹੁਤ ਧੰਨਵਾਦੀ ਤੁਹਾਡੇ। ਜੀ ਜਤਿੰਦਰਪਾਲ ਜੀ, ਅਸੀਂ ਤੁਹਾਡੇ ਤੋਂ ਜਾਣਨਾ ਚਾਹਾਂਗੇ ਕਿ ਜਦੋਂ ਪੈਂਡੈਮਿਕ ਦੀ ਸ਼ੁਰੂਆਤ ਹੋਈ ਉਦੋਂ ਸਰਕਾਰਾਂ ਨੇ ਔਰ ਜਿਹੜੇ ਹੈਲਥ ਆਫੀਸ਼ੀਅਲਸ ਨੇ ਉਹਨਾਂ ਨੇ ਆਪਣੀ ਤਰਫ ਤੋਂ ਕਾਫੀ ਕੋਸ਼ਿਸ਼ ਕੀਤੀ ਕਿ ਕੇਸਿਸ ਘਟਾਏ ਜਾਣ, ਲੋਕਡਾਊਨ ਵੀ ਹੋਇਆ, ਪਰ ਅਸੀਂ ਦੇਖਿਆ ਕਿ ਬਿਜ਼ਨਸਿਸ ਨੂੰ ਕਾਫੀ ਜ਼ਿਆਦਾ ਨੁਕਸਾਨ ਪਹੁੰਚਿਆ। ਤੁਹਾਡੇ ਤੋਂ ਜਾਣਨਾ ਚਾਹਾਂਗੇ ਪੈਂਡੈਮਿਕ ਦੇ ਦਿਨਾਂ ਦੌਰਾਨ ਤੁਹਾਡਾ ਜਿਹੜਾ ਬਿਜ਼ਨਸ ਹੈਗਾ ਉਸ ਨੂੰ ਕਿੰਨਾ ਨੁਕਸਾਨ ਪਹੁੰਚਿਆ ਹੈ? ਬਿਜ਼ਨਸ ਹੀ ਦੇਖੋ, ਸਟਾਰਟਿੰਗ ਦੇ ਵਿੱਚ ਲੋਕਡਾਊਨ ਦੇ ਦੌਰਾਨ ਸਾਡਾ ਬਿਜ਼ਨਸ ਕਹਿ ਲਓ ਕਿ 90% ਸਾਡਾ ਬਿਜ਼ਨਸ ਡਾਊਨ ਚਲਾ ਗਿਆ। ਇਸ 'ਚੋਂ 10% ਅਸੀਂ ਔਨਲਾਈਨ 'ਤੇ ਕਰਦੇ ਰਹੇ ਹਾਂ। ਗੌਰਮੈਂਟ ਦੀ ਹਦਾਇਤਾਂ ਦੇ ਨਾਲ ਇਨਸਾਈਡ ਤੋਂ ਕਰਦੇ ਸੀ ਕਿ ਅਸੀਂ ਡੋਰ ਨਹੀਂ ਕਿਸੇ ਨੂੰ ਖੋਲ੍ਹਿਆ, ਔਨਲਾਈਨ 'ਤੇ ਕੰਮ ਕਰ ਰਹੇ ਸਾਡੇ ਬੱਚੇ ਕੰਮ। ਹੌਲੀ ਹੌਲੀ ਕਰਦੇ 20%, 30%, 40%, 50% ਤੱਕ ਆਇਆ ਅਤੇ ਸਟਿਲ ਨਾਓ ਇਜ਼ ਮਚ ਬੈਟਰ। ਜਿਸ ਨੇ ਗੌਰਮੈਂਟ ਨੇ ਹਦਾਇਤਾਂ ਦਿੱਤੀਆਂ ਉਹਦੇ ਕਾਨੂੰਨ ਅਸੀਂ ਫਾਲੋ ਕਰਦੇ ਹਾਂ ਕਿ ਅਸੀਂ 2 ਤੋਂ ਜ਼ਿਆਦਾ ਕਸਟਮਰ ਅਸੀਂ ਅਟੈਂਡ ਨਹੀਂ ਕਰਦੇ ਇੱਕ ਫਲੋਰ ਦੇ ਉੱਪਰ। ਕੋਈ 5-6 ਮੈਂਬਰ ਆਉਂਦੇ ਤਾਂ ਅਸੀਂ ਉਹਨਾਂ ਕੋਲ ਬਾਹਰ ਰੁਕ ਜਾਂਦੇ, 2 ਬੰਦੇ ਅਟੈਂਡ ਕਰਦੇ ਹਾਂ। ਸਾਡੇ ਕੋਲ 5 ਸੈਕਸ਼ਨ ਹੈਗੇ ਨੇ ਦੁਕਾਨ ਦੇ ਅੰਦਰ ਅਤੇ ਅਸੀਂ 2 ਬੰਦੇ ਅਲਾਉਡ ਕਰਦੇ ਹੈਗੇ ਕਿ ਗੌਰਮੈਂਟ ਨੂੰ ਕਾਨੂੰਨ ਅਸੀਂ ਉਹਦਾ ਬਿਲਕੁਲ ਖਿਆਲ ਰੱਖਦੇ ਹਾਂ, ਗੌਰਮੈਂਟ ਦੇ ਕਾਨੂੰਨਾਂ ਦਾ। ਜੇ ਹੁਣ ਦੀ ਗੱਲ ਕਰੀਏ ਤੇ ਕਰੰਟ ਸਿਚੁਏਸ਼ਨ ਨੂੰ ਦੇਖਦੇ ਹੋਏ ਗਵਰਨਮੈਂਟ ਨੇ ਵੈਕਸੀਨ ਪਾਸਪੋਰਟ ਸਿਸਟਮ ਇੰਟਰੋਡਿਊਸ ਕੀਤਾ ਹੈ। ਤੁਹਾਨੂੰ ਲੱਗਦਾ ਹੈ ਕਿ ਬਿਜ਼ਨਸਿਸ ਲਈ ਇਹ ਪਾਸਪੋਰਟ ਸਿਸਟਮ ਠੀਕ ਹੈਗਾ? ਸਾਡੇ ਬਿਜ਼ਨਸ ਦੇ ਵਿੱਚ ਕੋਈ ਵੀ ਇੱਥੇ ਪਾਸਪੋਰਟ ਲੈ ਕੇ ਨਹੀਂ ਆਉਂਦਾ, ਨਾ ਅਸੀਂ ਕੁਛ ਕਿਸੇ ਨੂੰ ਦੇਖ ਸਕਦੇ ਹਾਂ। ਗੌਰਮੈਂਟ ਦੀ ਜੋ ਹਦਾਇਤ ਹੈ ਅਸੀਂ ਹਦਾਇਤ ਫਾਲੋ ਕਰਦੇ ਹਾਂ, ਮਗਰ ਅਸੀਂ ਕਸਟਮਰ ਨੂੰ ਪੁੱਛ ਨਹੀਂ ਸਕਦੇ ਕਿ ਤੁਹਾਡੇ ਡਬਲ ਵੈਕਸੀਨ ਲੱਗੀ ਹੈ ਜਾਂ ਸਿੰਗਲ ਵੈਕਸੀਨ ਲੱਗੀ ਹੈਗੀ ਆ। ਅਸੀਂ ਨਹੀਂ ਪੁੱਛ ਸਕਦੇ ਕਸਟਮਰ ਨੂੰ ਇੰਟਰ ਕਰਨ ਲੱਗਿਆ ਅਸੀਂ ਮਾਸਕ ਔਰ ਹੈਂਡਾਈਜ਼ਰ ਅਸੀਂ ਰੱਖਿਆ ਹੈਗਾ, ਅਸੀਂ ਉਹਦੀ ਲੁੱਕ ਆਫਟਰ ਕਰਦੇ ਹਾਂ। ਪਰ ਤੁਹਾਨੂੰ ਲੱਗਦਾ ਹੈ ਕਿ ਇਹ ਸਿਸਟਮ ਜਿਹੜਾ ਇਫੈਕਟਿਵ ਹੋਏਗਾ, ਇਹਦੇ ਨਾਲ ਕੋਵਿਡ ਕੇਸਿਸ ਘਟਣਗੇ ਜਾਂ ਲੋਕੀ ਵੈਕਸੀਨੇਸ਼ਨ ਲਵਾਉਣਗੇ? ਵੈਕਸੀਨੇਸ਼ਨ ਤਾਂ ਹੁਣ ਸਾਰਿਆਂ ਦੀ ਆਲਮੋਸਟ ਲੱਗ ਚੁੱਕੀਆਂ ਹੈਗੀਆਂ ਕਿ ਛੋਟੇ ਬੱਚੇ, ਹੁਣ ਸਾਨੂੰ ਪਤਾ ਨਹੀਂ 10 ਸਾਲ ਜਾਂ 15 ਸਾਲ ਦੇ ਬੱਚਿਆਂ ਨੂੰ ਲੱਗਣੀਆਂ ਸ਼ੁਰੂ ਹੋਈਆਂ ਹੈਗੀਆਂ ਹੁਣ। ਅਤੇ ਐਟਲੀਸਟ ਸਾਨੂੰ ਇਹ ਇੰਨਾ ਕੀ ਹੈ ਕਿ ਅਸੀਂ ਆਪਣੀ ਪ੍ਰੀਕਾਸ਼ਨ ਦੁਕਾਨ 'ਤੇ ਅਸੀਂ ਪੂਰੀ ਰੱਖਦੇ ਹਾਂ। ਅਸੀਂ ਡੋਰ ਵਾਰ-ਵਾਰ ਕਲੀਨ ਕਰਦੇ ਹਾਂ। ਅਸੀਂ ਆਪਣੀ ਵੀਜ਼ਾ ਮਸ਼ੀਨ ਨੂੰ ਵਾਰ-ਵਾਰ ਲੋਕਾਂ ਨੂੰ ਹੱਥ ਫੜਾਉਂਦੇ, ਅਸੀਂ ਉਹ ਕਲੀਨ ਕਰਦੇ ਹੈਗੇ ਹਾਂ। ਅਸੀਂ ਆਪਣੇ ਡੋਰ ਨੂੰ ਦਿਨ 'ਚ 10 ਵਾਰ ਅਸੀਂ ਸਾਫ਼ ਕਰਦੇ ਹੈਗੇ ਹਾਂ ਕਿ ਜਿੰਨੀ ਸਾਡੇ ਕੋਲ ਪ੍ਰੀਕਾਸ਼ਨ ਹੋ ਸਕਦੀ ਅਸੀਂ ਜ਼ਰੂਰ ਗੌਰਮੈਂਟ ਲਈ ਅਸੀਂ ਰੈਡੀ ਹਾਂ, ਅਸੀਂ ਕਰਦੇ ਪਏ ਹੈਗੇ। ਜੀ ਜਤਿੰਦਰ ਜੀ, ਜਿਸ ਤਰ੍ਹਾਂ ਅਸੀਂ ਜਾਣਦੇ ਹੈਗੇ ਹਾਂ ਕਿ ਸਰਕਾਰ ਵੱਲੋਂ ਪੈਂਡੈਮਿਕ ਦੇ ਚਲਦਿਆਂ ਜਿਹੜੀ ਬਿਜ਼ਨਸਿਸ ਦੀ ਕਪੈਸਿਟੀ ਸੀਗੀ ਉਹ ਘਟਾ ਦਿੱਤੀ ਗਈ ਸੀ। 50% ਦੀ ਕਪੈਸਿਟੀ ਉੱਤੇ ਇਸ ਵੇਲੇ ਬਿਜ਼ਨਸਿਸ ਆਪਰੇਟ ਹੋ ਰਹੇ ਨੇ। ਪਰ ਜੇ ਅਸੀਂ ਗੱਲ ਕਰੀਏ ਅਨਵੈਕਸੀਨੇਟਡ ਲੋਕਾਂ ਨੂੰ ਵੀ ਹੁਣ ਬਿਜ਼ਨਸਿਸ ਦੇ ਅੰਦਰ ਐਂਟਰ ਹੋਣ ਦੀ ਇਜਾਜ਼ਤ ਨਹੀਂ ਹੈਗੀ ਹੈ। ਸੋ ਉਹਦੇ ਨਾਲ ਜਿਹੜੀ 20% ਦੀ ਕਪੈਸਿਟੀ ਹੈ ਉਹ ਹੋਰ ਘੱਟ ਜਾਂਦੀ ਹੈ। ਸੋ ਤੁਹਾਨੂੰ ਲੱਗਦਾ ਹੈ ਕਿ ਹੁਣ ਜਦੋਂ ਵੈਕਸੀਨ ਪਾਸਪੋਰਟ ਸਿਸਟਮ ਇੰਟਰੋਡਿਊਸ ਕੀਤਾ ਗਿਆ ਹੈ ਅਤੇ ਜਿਹੜੀ ਗਵਰਨਮੈਂਟ ਨੇ ਜਿਹੜੀ ਕੈਪ ਲਗਾਈ ਹੈ ਲੋਕਾਂ 'ਤੇ, ਉਹ ਹਟਾ ਦੇਣੀ ਚਾਹੀਦੀ ਹੈ? ਜ਼ਰੂਰ ਹਟਾਉਣੀ ਚਾਹੀਦੀ ਹੈ। ਹੁਣ ਇਸ ਤਰ੍ਹਾਂ ਤਾਂ ਬਿਜ਼ਨਸ ਸਾਡੇ ਪਾਸ ਸਟਾਫ ਕੰਮ ਕਰਦੇ ਸੀ, ਸਟਾਫ ਵੀ ਸਾਡੇ ਕੋਲ ਸ਼ੋਰਟ ਹੈਗੇ ਨੇ ਔਰ ਸਾਡੀਆਂ ਦੁਕਾਨਾਂ 'ਚ ਕਸਟਮਰ ਵੀ ਹੁਣ ਘੱਟ ਕਿਉਂ ਆ ਰਿਹਾ ਹੈਗਾ ਕਿ ਗੌਰਮੈਂਟ ਦੀ ਹਦਾਇਤ ਦੇ ਨਾਲ ਅਸੀਂ ਬਹੁਤ ਲੈਸ ਪੀਪਲ ਅਟੈਂਡ ਕਰਦੇ ਹਾਂ ਬਾਈ ਅਪਾਇੰਟਮੈਂਟ। ਅਸੀਂ ਬਰਾਈਡਲ ਦਾ ਕੰਮ ਕਰਦੇ ਹਾਂ ਬਾਈ ਅਪਾਇੰਟਮੈਂਟ ਓਨਲੀ। ਅਸੀਂ ਅਪਾਇੰਟਮੈਂਟ ਤੋਂ ਬਿਨਾਂ ਅਸੀਂ ਹੈਂਡਲ ਨਹੀਂ ਕਰਦੇ। ਹਰ ਇੱਕ ਨੂੰ ਅਸੀਂ 1 ਘੰਟਾ ਟਾਈਮ ਦਿੰਦੇ ਹੈਗੇ ਹਾਂ। ਅਤੇ ਬਾਕੀ ਜਿਸ ਤਰ੍ਹਾਂ ਹੁਣ ਗੌਰਮੈਂਟ ਦੀ ਜੋ ਕਾਇਦੇ ਕਾਨੂੰਨ ਦੇ ਨਾਲ ਅਸੀਂ ਚੱਲ ਰਹੇ ਹਾਂ, ਅਸੀਂ ਉਹਨੂੰ ਫਾਲੋ ਕਰਦੇ ਹੈਗੇ ਹਾਂ ਕਿ ਅਸੀਂ ਜ਼ਿਆਦਾ ਕਸਟਮਰ ਨੂੰ ਅੰਦਰ
ਐਂਟਰ ਨਹੀਂ ਕਰਨ ਦੇ ਰਹੇ ਕਿ ਨਾ ਅਸੀਂ ਆਪਣੀ ਸੈਟੀਸਫੈਕਸ਼ਨ ਸਾਡੀ ਆਪਣੀ ਸਟਾਫ ਦੀ ਸਾਡੀ ਆਪਣੀ ਅਸੀਂ ਸਹੂਲਤ ਗੌਰਮੈਂਟ ਦੇ ਨਾਲ ਚੱਲ ਰਹੇ ਹਾਂ ਕਿ ਅਸੀਂ ਗੌਰਮੈਂਟ ਜਿਸ ਤਰ੍ਹਾਂ ਦੇ ਲਾ ਹੈਗੇ ਨੇ ਗੌਰਮੈਂਟ ਅਸੀਂ ਫਾਲੋ ਕਰ ਰਹੇ ਹਾਂ ਇਸ ਨੂੰ। ਜੀ ਜੀ, ਅਖੀਰ ਦੇ ਵਿੱਚ ਕੋਈ ਸੁਨੇਹਾ ਦੇਣਾ ਚਾਹੋਗੇ? ਬਸ ਇਹ ਹੈ ਕਿ ਇਹ ਵੈਕਸੀਨ ਦਾ ਜਿਹੜਾ ਹੈਗਾ ਕਿ ਜਲਦੀ ਫਿਨਿਸ਼ ਹੋ ਜਾਵੇ ਸਾਰਾ ਕੰਮ ਅਤੇ ਰੈਗੂਲਰ ਬੈਕ ਟੂ ਬਿਜ਼ਨਸ ਚਾਹੀਏ। ਬੈਕ ਟੂ ਬਿਜ਼ਨਸ ਲਈ ਵੀ ਸਾਨੂੰ ਬਹੁਤ ਸਟਰਗਲ ਕਰਨਾ ਪੈ ਰਿਹਾ ਹੈਗਾ ਕਿ ਜਿਹਦੇ ਕਰਕੇ ਅਸੀਂ ਸਫਰ ਕਰ ਰਹੇ ਹਾਂ ਇਸ ਟਾਈਮ। ਤੇ ਹੁਣ ਅਸੀਂ ਗੱਲ ਕਰਦੇ ਹਾਂ ਚੰਦਨ ਸਿੰਘ ਜੀ ਦੇ ਨਾਲ। ਸਤਿ ਸ਼੍ਰੀ ਅਕਾਲ ਚੰਦਨ ਜੀ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ PTC ਪੰਜਾਬੀ ਤੇ। Thank you so much. Thank you for having me. ਚੰਦਨ ਜੀ, ਜਿਸ ਤਰ੍ਹਾਂ ਅਸੀਂ ਜਾਣਦੇ ਹਾਂ ਕਿ ਜਦੋਂ ਪੈਂਡੈਮਿਕ ਦੀ ਸ਼ੁਰੂਆਤ ਹੋਈ ਉਦੋਂ ਕਾਫੀ ਬਿਜ਼ਨੈਸਿਸ ਨੇ ਚੈਲੰਜਸ ਫੇਸ ਕੀਤੇ ਔਰ ਹੁਣ ਇੱਕ ਇਕਨੋਮਿਕ ਰਿਕਵਰੀ ਫੇਸ ਚੱਲ ਰਿਹਾ ਹੈ। ਗਵਰਨਮੈਂਟਸ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਅਸੀਂ ਇਕੋਨਮੀ ਨੂੰ ਜਲਦ ਤੋਂ ਜਲਦ ਰਿਕਵਰ ਕਰ ਦਈਏ। ਉਸੇ ਨੂੰ ਧਿਆਨ 'ਚ ਰੱਖਦਿਆਂ ਹੁਣ ਸਰਕਾਰ ਨੇ ਬਿਜ਼ਨੈਸਿਸ ਲਈ ਵੈਕਸੀਨ ਪਾਸਪੋਰਟ ਸਿਸਟਮ ਇੰਟਰੋਡਿਊਸ ਕੀਤਾ ਹੈ ਸੋ ਦੈਟ ਜਿਹੜੇ ਕੋਵਿਡ ਕੇਸਿਸ ਨੇ ਉਹ ਘਟਾਏ ਜਾਣ ਤੇ ਨਾਲ ਹੀ ਜਿਹੜੇ ਵੈਕਸੀਨੇਸ਼ਨ ਨੰਬਰਸ ਨੇ ਉਹਨਾਂ ਨੂੰ ਅਸੀਂ ਵਧਾ ਸਕੀਏ। ਤੁਹਾਡੇ ਤੋਂ ਅਸੀਂ ਜਾਣਨਾ ਚਾਹਾਂਗੇ ਕਿ ਤੁਹਾਨੂੰ ਹੁਣ ਤੱਕ ਵੈਕਸੀਨ ਪਾਸਪੋਰਟ ਸਿਸਟਮ ਦੇ ਨਾਲ ਕੀ ਚੈਲੰਜਸ ਆ ਰਹੇ ਨੇ ਜਾਂ ਕੀ ਕੰਸਰਨਸ ਤੁਹਾਡੇ ਹੈਗੇ ਨੇ? I think ਜਿਹੜੇ concerns ਹੈਗੇ ਜਿਹੜੇ challenges ਹੈਗੇ they're all over Canada, all over worldwide really. I think so many businesses as time ਜਿਹੜੇ ਆਪਣੇ ਹੈਗੇ patrons ਜਿਹੜੇ ਹੈਗੇ ਕਸਟਮਰਸ ਹੈਗੇ ਸਾਰਿਆਂ ਨੂੰ ਡਿਕਲਾਈਨ ਹੈਗਾ। ਆਈ ਥਿੰਕ ਰੈਸਟੋਰੈਂਟਸ ਨੂੰ 40% 50% ਡਿਕਲਾਈਨ ਹੈਗਾ ਅਤੇ ਆਪਣੇ ਰੀਟੇਲ ਦੇ ਵਿੱਚ ਵੀ ਕਾਫੀ ਡਿਕਲਾਈਨ ਹੈਗਾ, ਸਪੈਸ਼ਲੀ ਵੈਡਿੰਗ ਇੰਡਸਟਰੀ ਦੇ ਵਿੱਚ। ਪੂਰਾ ਵੈਡਿੰਗ ਇੰਡਸਟਰੀ ਨੂੰ ਕਾਫੀ ਹਾਰਡ ਹਿੱਟ ਹੈਗਾ ਐਂਡ we're all trying our best to cooperate and to move forward, ਮਗਰ it's still challenges ਤਾਂ ਬਹੁਤ ਹੈਗੇ ਰਾਈਟ, ਸਪੈਸ਼ਲੀ ਜਿਹੜੇ ਲੋਕੀ ਵੈਕਸੀਨੇਸ਼ਨ ਕੀਤੇ ਹੈਗੇ ਜੇ ਲੋਕੀ ਨੇ ਨਹੀਂ ਵੈਕਸੀਨੇਸ਼ਨ ਕੀਤੇ ਹੈਗੇ ਉਹਨੂੰ ਕਿੱਦਾਂ ਮੈਨੇਜ ਕਰਨਾ ਹੈਗਾ, ਕਸਟਮਰ ਨੂੰ ਕਿੱਦਾਂ ਮੈਨੇਜ ਕਰਨਾ ਹੈਗਾ। It's a lot of challenges but you know what, we're trying our best to move forward and I think that's all we can do. I think as long as we don't go another lockdown, I think we'll be fine. That's what governments are trying. I think they don't want to go in lockdown and ਇਸੇ ਨੂੰ ਧਿਆਨ 'ਚ ਰੱਖਦੇ ਹਾਂ ਵੈਕਸੀਨ ਪਾਸਪੋਰਟ ਸਿਸਟਮ ਜਿਹੜਾ ਇੰਟਰੋਡਿਊਸ ਕੀਤਾ ਗਿਆ। ਇਨਫੈਕਟ ਜਿਹੜੇ ਸਾਡੇ ਪ੍ਰੀਮੀਅਰ ਹੈਗੇ ਨੇ ਹੀ ਸੈਡ ਕਿ ਹੀ ਇਜ਼ ਨਾਟ ਰੀਲੀ ਇਨ ਫੇਵਰ ਆਫ ਵੈਕਸੀਨ ਪਾਸਪੋਰਟ, ਪਰ ਉਹਨਾਂ ਨੇ ਹੈਲਥ ਐਕਸਪਰਟਸ ਦੀ ਐਡਵਾਈਸ ਦੇ ਉੱਤੇ ਇਹਨੂੰ ਇੰਟਰੋਡਿਊਸ ਕੀਤਾ। ਬਟ ਡੂ ਯੂ ਥਿੰਕ ਇਟ ਵਾਸ ਨੀਡਡ ਫॉर द ਬਿਜ਼ਨੈਸਿਸ? I don't think it was needed for the businesses in terms of retail businesses because we all keep our distance, we all keep a mask all the time, we keep sanitization all the time and even ਆਪਣੇ ਜਿਹੜੇ ਕੱਪੜੇ ਵੀ ਹੈਗੇ ਜਿਹੜੇ ਕਸਟਮਰ ਆਉਂਦੇ ਨੂੰ ਟਰਾਈ ਕਰਨ ਵਾਸਤੇ ਆਪਾਂ ਉਹਦੇ ਵੀ ਸਟਿਕ ਰਿਕੁਆਇਰਮੈਂਟ ਰੱਖਦੇ ਹੈਗੇ ਤੁਸੀਂ ਸ਼ੁੱਡ ਬੀ ਵੇਅਰਿੰਗ ਆਪਣੇ ਲੈਗਿੰਗਸ ਅਤੇ ਅੰਡਰ ਗਾਰਮੈਂਟਸ ਅਤੇ ਤੁਹਾਨੂੰ ਪ੍ਰੋਪਰਲੀ ਸਾਰਾ ਟੈਂਕ ਟਾਪ ਵਗੈਰਾ ਪਾਉਣਾ ਪੈਂਦਾ ਹੈਗਾ। ਸੋ ਵੀ ਕੀਪ ਐਜ਼ ਮਚ ਹਾਈਜੈਨਿਕ ਐਜ਼ ਪੋਸੀਬਲ ਹੀਅਰ ਐਂਡ ਸਪੈਸ਼ਲੀ ਇਨ ਦ ਰੀਟੇਲ ਸਪੇਸ। ਆਈ ਮੀਨ ਆਈ ਡੋਂਟ ਥਿੰਕ ਇਟ ਮੇਕ ਸੈਂਸ ਤੁਸੀਂ ਆਪਣੇ ਬਾਹਰ ਤੁਸੀਂ ਜਾ ਰਹੇ ਕੋਈ ਪ੍ਰਿੰਟਰ ਲੈਣ ਵਾਸਤੇ ਅਤੇ ਉੱਥੇ ਤੁਹਾਡਾ ਕੋਈ ਵੈਕਸੀਨੇਸ਼ਨ ਪਾਸਪੋਰਟ ਚੈੱਕ ਕਰੇ। ਜੇ ਰੈਸਟੋਰੈਂਟ ਤੁਸੀਂ ਖਾ ਰਹੇ ਹੈਗੇ ਬਹਿ ਰਹੇ ਹੈਗੇ ਤੁਸੀਂ ਬਿਨਾਂ ਮਾਸਕ ਤੋਂ ਤੁਸੀਂ ਬੈਠ ਰਹੇ ਹੈਗੇ, ਆਈ ਕੈਨ ਅੰਡਰਸਟੈਂਡ ਦੈਟ। ਮਗਰ ਇੱਥੇ ਜਿਹੜੇ ਆਪਣੇ ਰੀਟੇਲ ਸਪੇਸ ਦੇ ਵਿੱਚ ਹੈਗਾ ਆਈ ਥਿੰਕ ਜੇ ਆਪਣੇ ਕੈਨੇਡੀਅਨਸ ਹੈਗੇ ਦੇ ਸ਼ੁੱਡ ਹੈਵ ਅ ਚੋਇਸ ਜੇ ਤੁਸੀਂ ਵੈਕਸੀਨੇਸ਼ਨ ਕੀਤੀ ਜਾਂ ਨਹੀਂ ਕੀਤੀ ਹੈਗੀ। ਜੀ ਜੀ, ਇੰਪਲੋਈਜ਼ ਦੀ ਜੇ ਅਸੀਂ ਗੱਲ ਕਰੀਏ ਤੇ ਇੱਥੇ ਆਪਣੇ ਬਿਜ਼ਨਸ ਤੇ ਇੰਪਲੋਈਜ਼ ਦੀ ਸਿਕਿਉਰਿਟੀ ਦਾ ਤੁਸੀਂ ਕਿਸ ਤਰ੍ਹਾਂ ਧਿਆਨ ਰੱਖ ਰਹੇ ਹੋ ਐਂਡ ਕਸਟਮਰਸ ਦੀ ਖਾਸ ਕਰਕੇ ਉਹਨਾਂ ਲਈ ਕੀ ਸੇਫਟੀ ਮੈਜਰਸ ਤੁਹਾਡੇ ਵੱਲੋਂ ਰੱਖੇ ਗਏ ਨੇ? ਹਾਂਜੀ, ਆਪਾਂ ਜਿਹੜਾ ਵੈਕਸੀਨੇਸ਼ਨ ਦਾ ਇਨਫੋਰਮੇਸ਼ਨ ਸੀ ਆਪਾਂ ਸਾਰੇ ਇੰਪਲੋਈਜ਼ ਨੂੰ ਆਪਾਂ ਪ੍ਰੈਜ਼ੈਂਟ ਕੀਤਾ ਹੈਗਾ। ਦਿਸ ਇਜ਼ ਇਨਫੋਰਮੇਸ਼ਨ, ਦਿਸ ਇਜ਼ ਅ ਹੈਲਥ ਕੈਨੇਡਾ ਕੀ ਕਹਿ ਰਿਹਾ ਹੈਗਾ ਅਤੇ ਆਈ ਥਿੰਕ ਐਵਰੀਬਡੀ ਜਿਹੜੇ ਸਾਰੇ ਇੰਪਲੋਈਜ਼ ਸੀ ਸਾਰੇ ਯੂਨੈਨਿਮਸਲੀ ਆਪਣੇ ਵੈਕਸੀਨੇਸ਼ਨ ਲਏ ਹੈਗੇ। ਸੋ ਵੀ ਆਲ ਫੀਲ ਸੇਫਟੀ ਕਿਉਂਕਿ ਆਪਾਂ ਵੀ ਕਸਟਮਰ ਨੂੰ ਸਾਰਾ ਦਿਨ ਮਿਲ ਰਹੇ ਹੈਗੇ ਜਿੰਨੇ ਵੀ ਸਾਡੇ ਸੈਨੀਟਾਈਜੇਸ਼ਨ ਹੁੰਦੀ ਹੈਗੀ ਸਟਿਲ ਇਟਸ ਇੰਪੋਰਟੈਂਟ ਦੈਟ ਵੀ ਸ਼ੁੱਡ ਪ੍ਰੋਟੈਕਟ ਆਰ ਸਟਾਫ ਐਂਡ ਵੀ ਸ਼ੁੱਡ ਪ੍ਰੋਟੈਕਟ ਆਰ ਕਸਟਮਰਸ ਰਾਈਟ। ਅਤੇ ਉਹਦੇ ਕਰਕੇ ਤੇ ਆਪਾਂ ਪੂਰਾ ਚੋਇਸ ਆਪਣੇ ਸਟਾਫ ਨੂੰ ਦਿੱਤੀ ਸੀ ਹਾਂਜੀ ਤੁਸੀਂ ਆਪਣੇ ਵੈਕਸੀਨੇਸ਼ਨ ਕਰਨਾ ਚਾਹੁੰਦੇ ਜਾਂ ਨਹੀਂ ਕਰਨਾ ਚਾਹੁੰਦੇ ਹੈਗੇ। ਬਟ ਆਮ ਹੈਪੀ ਟੂ ਸੇ ਸਾਰੇ ਟੋਟਲੀ ਸਾਰੇ ਸਟਾਫ ਮੈਂਬਰ ਇੰਕਲੂਡਿੰਗ ਓਨਰਸ਼ਿਪ ਸਾਰੇ ਵੈਕਸੀਨੇਸ਼ਨ ਪੂਰੀ ਕੀਤੀ ਹੈਗੀ। ਸੋ ਵੀ ਫੀਲ ਅ ਲਿਟਲ ਬਿਟ ਮੋਰ ਸੇਫ ਅਰਾਊਂਡ ਈਚ ਅਦਰ ਐਂਡ ਆਲਸੋ ਅਰਾਊਂਡ ਕਸਟਮਰਸ ਜੋ ਆਪਾਂ ਕੰਮ ਵੀ ਕਰ ਸਕਦੇ ਹੈਗੇ ਬਿਨਾਂ ਫੀਅਰ ਤੋਂ ਕਿਉਂਕਿ ਆਪਾਂ ਸਾਰਿਆਂ ਨੇ ਵੈਕਸੀਨੇਸ਼ਨ ਲਈ ਹੋਈ। ਮਗਰ ਆਪਾਂ ਮੈਂਡੇਟਰੀ ਨਹੀਂ ਕੀਤਾ ਹੈਗਾ ਆਪਣੇ ਸਟਾਫ ਨੂੰ ਜੇ ਹਾਂਜੀ ਤੁਸੀਂ ਸਾਰੇ ਵੈਕਸੀਨੇਸ਼ਨ ਲਓ ਯੂ ਹੈਵ ਟੂ ਬੀ ਅਦਰਵਾਈਜ਼ ਆਪਾਂ ਤੁਹਾਨੂੰ ਟਰਮੀਨੇਟ ਕਰਦੇ। ਆਈ ਡੋਂਟ ਥਿੰਕ ਦੈਟਸ ਫੇਅਰ। ਐਟ ਦੀ ਐਂਡ ਆਫ ਦ ਡੇ ਆਈ ਥਿੰਕ ਵੀ ਸ਼ੁੱਡ ਹੈਵ ਸਮਥਿੰਗ ਕਾਲਡ freedom of choice and I think customers should also have the freedom of choice. But vaccination passports has made that difficult to express your freedom of choice. I think what's most important, especially up in the community, which it's important ਜੇ ਆਪਾਂ ਜਿਹਨੇ ਵੈਕਸੀਨੇਸ਼ਨ ਲਈ ਹੈਗੀ ਤੁਸੀਂ ਉਹਨੂੰ ਬੇਸ਼ੱਕ ਵੈਕਸੀਨੇਸ਼ਨ ਲੈਣ ਦਿਓ, ਜਿਹਨੇ ਨਹੀਂ ਹੈਗੀ ਤੁਸੀਂ ਉਹਨੂੰ ਬੇਸ਼ੱਕ ਵੈਕਸੀਨੇਸ਼ਨ ਨਹੀਂ ਫੋਰਸ ਕਰੋ। ਇਟ ਸ਼ੁੱਡ ਬੀ ਆਪਾਂ ਇੰਡੀਵਿਜੂਅਲ ਹੈਗੇ ਸ਼ੁੱਡ ਬੀ ਹੈਗੇ ਆਪੇ ਵੀ ਸ਼ੁੱਡ ਹੈਵ ਆਰ ਓਨ ਚੋਇਸ ਲਾਈਕ ਆਈ ਸੈਡ ਆਈ ਥਿੰਕ ਦੈਟਸ ਵੈਰੀ ਇੰਪੋਰਟੈਂਟ ਐਂਡ ਆਈ ਥਿੰਕ ਦੈਰਸ ਟੂ ਮਚ ਤੂੰ ਮੈਂ ਤੁਸੀਂ ਵੈਕਸੀਨੇਸ਼ਨ ਲਈ ਹੈਗੇ ਤੁਸੀਂ ਵੈਕਸੀਨੇਸ਼ਨ ਨਹੀਂ ਲਏਗੀ ਤੁਸੀਂ ਬੈਡ ਹੈਗੇ ਤੁਸੀਂ ਰੋਂਗ ਹੈਗੇ who's to judge right? I mean I think it's important that we should all have our freedom of expression. That's we're in such a beautiful country like Canada and but I think it's important to follow the guidelines of Health Canada as well. ਜੀ it's tricky. ਜੀ
ਜੀ ਬਟ ਕੀ ਤੁਸੀਂ ਅਗੇਨ ਸਿਕਿਉਰਿਟੀ ਲਈ ਤੁਸੀਂ ਨੈਗੇਟਿਵ ਟੈਸਟ ਰਿਪੋਰਟ ਐਕਸਪੈਕਟ ਕਰਦੇ ਹੋ ਆਪਣੇ EMPLOYEE ਤੋਂ? ਆਪਸ ਸਾਰੇ ਸਟਾਫ ਵੈਕਸੀਨੇਸ਼ਨ ਹੈਗੇ ਇਸ ਟਾਈਮ, ਸੋ ਵੀ ਡੋਨਟ ਰਿਕੁਆਇਰ ਨੈਗੇਟਿਵ ਟੈਸਟ ਕਿਉਂਕਿ ਦੇ ਆਰ ਆਲ ਫੁੱਲੀ ਵੈਕਸੀਨੇਟਡ ਰਾਈਟ ਨਾਓ। ਹਾਂਜੀ, ਜੇ ਕੋਈ ਕੰਟਰੀ ਬਾਹਰੋਂ ਆ ਰਿਹਾ 14 ਡੇ ਕੁਆਰੰਟਾਈਨ ਪੀਰੀਅਡ ਹਾਲੇ ਵੀ ਆਪਾਂ ਕੀ ਕਹਿੰਦੇ ਕਿ ਤੁਸੀਂ ਯੂ ਮਸਟ ਡੂ ਬਿਫੋਰ ਯੂ ਰਿਟਰਨ ਟੂ ਵਰਕ ਐਂਡ ਵੀਰ ਫੋਲੋਇੰਗ ਆਲ ਦੀ ਅਦਰ ਹੈਲਥ ਗਾਈਡਲਾਈਨਸ। ਸੋ ਇਹ ਸੀ ਸਾਡੀ ਖਾਸ ਗੱਲਬਾਤ ਬਿਜ਼ਨਸ ਓਨਰ ਦੇ ਨਾਲ। ਫਿਲਹਾਲ ਸਮਾਂ ਹੋ ਗਿਆ ਇੱਕ ਛੋਟੀ ਜਿਹੀ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਅਸੀਂ ਤੁਹਾਡੀ ਗੱਲਬਾਤ ਕਰਵਾਵਾਂਗੇ EMPLOYMENT ਲਾਇਰ ਦੇ ਨਾਲ। ਜਲਦ ਹਾਜ਼ਰ ਹੁੰਦੇ ਹਾਂ, ਬਣੇ ਰਹੋ ਸਾਡੇ ਨਾਲ। ਬ੍ਰੇਕ ਤੋਂ ਬਾਅਦ ਤੁਹਾਡੇ ਸਾਰਿਆਂ ਦਾ ਇੱਕ ਵਾਰੀ ਫਿਰ ਤੋਂ ਸਵਾਗਤ ਹੈ ਹੈਡਲਾਈਨ ਕੈਨੇਡਾ ਦੇ ਅੱਜ ਦੇ ਐਪੀਸੋਡ ਵਿੱਚ। ਬਿਜ਼ਨਸ ਓਨਰਸ ਲਈ ਓਨਟਾਰੀਓ ਸਰਕਾਰ ਵੱਲੋਂ ਇੰਪੋਜ਼ ਕੀਤੇ ਗਏ ਵੈਕਸੀਨ ਪਾਸਪੋਰਟ ਸਿਸਟਮ ਨੂੰ ਲੈ ਕੇ EMPLOYMENT ਲਾਇਰਸ ਕਿੰਨੇ ਕੰਸਰਨਡ ਹਨ ਅਤੇ ਕੀ ਵੈਕਸੀਨ ਪਾਸਪੋਰਟ ਸਿਸਟਮ ਨੂੰ ਸਟ੍ਰਿਕਟਲੀ ਇੰਪੋਜ਼ ਕਰਨਾ ਹਿਊਮਨ ਰਾਈਟ ਵਾਇਓਲੇਸ਼ਨ ਹੈ ਜਾਂ ਨਹੀਂ, ਇਸ ਸੰਬੰਧੀ ਅਸੀਂ ਗੱਲਬਾਤ ਕੀਤੀ EMPLOYMENT ਲਾਇਰ ਜਸਲੀਨ ਕੌਰ ਜੋਹਲ ਦੇ ਨਾਲ। ਸਤਿ ਸ਼੍ਰੀ ਅਕਾਲ ਜਸਲੀਨ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ PTC ਪੰਜਾਬੀ ਤੇ। ਥੈਂਕ ਯੂ, ਇਟਸ ਮਾਈ ਪਲੇਜ਼ਰ ਟੂ ਬੀ ਹੇਅਰ। ਜੀ ਜਸਲੀਨ ਜੀ, ਜਿਸ ਤਰ੍ਹਾਂ ਅਸੀਂ ਜਾਣਦੇ ਹਾਂ ਕਿ ਇਸ ਵੇਲੇ ਬਿਜ਼ਨਸਿਸ ਲਈ ਸਰਕਾਰ ਵੱਲੋਂ ਵੈਕਸੀਨ ਪਾਸਪੋਰਟ ਸਿਸਟਮ ਇੰਟਰੋਡਿਊਸ ਕੀਤਾ ਗਿਆ ਹੈ, ਸੋ ਤੁਹਾਡੇ ਤੋਂ ਜਾਣਨਾ ਚਾਹਾਂਗੇ ਐਜ਼ ਐਨ EMPLOYMENT ਲਾਇਰ ਤੁਸੀਂ ਇਸ ਵੈਕਸੀਨ ਪਾਸਪੋਰਟ ਨੂੰ ਲੈ ਕੇ ਕਿੰਨਾ ਕੰਸਰਨ ਹੈਗੇ ਹੋ? Excuse me, at present we're not especially concerned, primarily because the law hasn't really spoken on the vaccines as of yet. So vaccine mandates, as we know, as of September 7th have become a policy in most workplaces that are federal. But for non-federal workplaces, so private workplaces, they're actually not mandatory by the government. They're a choice for private employers to implement. Because it's so recent, there's no real way to know which way the law will go on this. Do you think there is any significant concern of legality for imposing the vaccine passport system? In terms of the law? Yeah. I would say that there are concerns, absolutely. Anytime that there's new laws that encroach or kind of push up against our human rights or our privacy concerns, being in a workplace where some employees are vaccinated and others aren't, you'll be able to tell when only some of them can return. So privacy is also a concern. So I definitely think that this is something where we need to tread carefully. I'm not saying that vaccines aren't important or that there isn't a really important kind of mandate that comes along with mandatory vaccines. It's just that sometimes when employers are given the power to decide whether vaccines have to be implemented in the workplace, they're not always thinking about what makes the employees most comfortable. They're thinking about kind of what will ensure that their public-facing responsibilities, their responsibilities to clients, or their bottom line is not affected. ਜੀ ਜਸਲੀਨ ਜੀ, ਜਿਸ ਤਰ੍ਹਾਂ ਅਸੀਂ ਦੇਖ ਰਹੇ ਹਾਂ ਕਿ ਕੁਝ ਲੋਕੀ ਵੈਕਸੀਨੇਸ਼ਨ ਦੇ ਫੇਵਰ 'ਚ ਹੈਗੇ ਨੇ, ਕੁਝ ਇਸ ਦੇ ਅਗੇਂਸਟ ਨੇ, ਔਰ ਕੁਝ ਰੈਸਟੋਰੈਂਟਸ ਵੱਲੋਂ, ਕੁਝ EMPLOYERS ਵੱਲੋਂ ਖਾਸ ਕਰਕੇ ਵੈਕਸੀਨ ਪਾਲਿਸੀ ਜਿਹੜੀ ਹੈ ਉਹ ਮੈਂਡੇਟਰੀ ਕਰ ਦਿੱਤੀ ਗਈ ਹੈ। ਇਸ ਨੂੰ ਧਿਆਨ 'ਚ ਰੱਖਦਿਆਂ ਤੁਹਾਨੂੰ ਲੱਗਦਾ ਹੈ ਕਿ ਵੈਕਸੀਨੇਟਿਡ ਲੋਕੀ ਔਰ ਜਿਹੜੇ ਅਨਵੈਕਸੀਨੇਟਿਡ ਨੇ ਉਹਨਾਂ ਦੇ ਵਿੱਚ ਇਸ ਤਰ੍ਹਾਂ ਡਿਸਟਿੰਗੁਇਸ਼ ਕਰਨਾ, ਕਿਉਂਕਿ ਕੁਝ ਥਾਵਾਂ ਦੇ ਉੱਤੇ ਅਨਵੈਕਸੀਨੇਟਿਡ ਲੋਕਾਂ ਨੂੰ ਜਾਣ ਦੀ ਇਜਾਜ਼ਤ ਵੀ ਨਹੀਂ ਹੈਗੀ, ਸੋ ਡੂ ਯੂ ਥਿੰਕ ਇਟ ਇਜ਼ ਕਾਈਂਡ ਆਫ ਹਿਊਮਨ ਰਾਈਟ ਵਾਇਓਲੇਸ਼ਨ ਟੂ ਇੰਪੋਜ਼ ਵੈਕਸੀਨ passport system? So again, the law on this it's mostly been silent, but if you're asking me, I think that the way that the human rights law is written is that right now in private workplaces, but also in restaurant settings, in settings where people who are being asked about their vaccine status are not workers, they're clients or restaurant goers, for example. There can be human rights concerns, but it's a very delicate balance. A lot of the times it has to do with what the role of the person is who is being asked about their vaccine status. So for private employees who are not unionized, in many cases, if you're being asked to produce proof of your vaccination, you may feel uncomfortable with that. But what you have to ask yourself in those situations is, do I want to fight this and potentially lose my job? Because even if it's not legal, the employer can still fire you, and then you have to go through the law to try to get your job back, and sometimes that can take years. Or do I want to kind of acquiesce or agree to taking this measure for public health and safety in order to keep my job? And so it's
from the perspective of the law, it's a discussion. It's also a practical discussion outside of the law. Many of us, we may want to fight this battle because in 5 years we may be successful, or 3 years we may be successful through the courts, through settlement, however, because of the human rights violation aspect. But for many of us, we may not be able to wait 5 years without a job, right? So for that reason, we find ourselves in a position where the law, because it hasn't clearly said which way this may go, many workers are wondering whether it will affect their employment. And my short answer to that for private, non-unionized workers is that you may very well lose your job, and if you may choose to fight it and you may succeed, but that doesn't change the fact that in the meantime you may be unemployed. As just a brief second point about restaurant goers and others who are clients who are being asked for their vaccine status, that's a little different. And that's different because there is a vaccine mandate. There's a proof of vaccination for those in particular certain settings. So restaurant owners don't really have a choice whether they ask one of their patrons whether they've been vaccinated. In fact, the government has handed down from the top down a mandate saying that all restaurant goers must be vaccinated. And what that creates is actually a federal component to this, or a kind of a charter of human rights component to this. So it introduces other concerns. And again, the law hasn't really spoken to this yet, but I am pointing out that there's another dimension of possible human rights arguments that could arise from this going forward. जी जी और जिस तरह सिटीज़ वालों और वर्कर्स वालों जिस तरह से डिस्कस किया है कि मैंडेट कर दिता गया है सो ज़रूरी हैगी है और सिटीज़ वालों भी बिजनेसेस वालों बाकी इंप्लॉयर्स वालों भी किया जा रहा है कि जेकर उन्होंने दे ਜਿਹੜੇ ਇੰਪਲੋਈਜ਼ ਹੈਗੇ ਨੇ ਉਹ पर्टिकुलर डेट तक जो भी उन्होंने वालों सैट की गई है उदों तक वैक्सीनेटेड नहीं होंदे ने तो उन्होंने नौकरी तो कट दिता जाएगा सो व्हाट डू यू थिंक या ਤੁਹਾਨੂੰ ਕੀ ਲੱਗਦਾ ਹੈ ਕਿ ਹਾਊ ਮਚ ਐਂਡ ਫॉर ਹਾਊ ਲੌਂਗ ਦ EMPLOYER ਹੈਜ਼ ਟੂ ਪੇ ਟੂ ਦ EMPLOYEE for laying off the worker? So that is actually a great question right now because as we know, federal employees, there is a mandate for them to be vaccinated, and as a consequence, if their employment is terminated because they refuse to provide proof of vaccination, they actually may not be entitled to severance, to employment insurance, to any of the sort of normal entitlements that a worker may receive if they've been dismissed wrongfully. So dismissed wrongfully means without a reason, without cause. In settings where there's either a union who supports the unionized worker in their decision not to provide proof of vaccination, or where there's no mandate, but handed down by the government. So specifically, not long-term care homes, not hospitals, not a federally employed staff. So people, even in my situation, where in my particular legal setting, if I chose not to provide proof of vaccination, I may actually find myself without a role here anymore. I may not be employed any longer. And if that's the case, and I choose to fight this, then in that situation, I may claim things like severance. I may go on employment insurance, or EI as we refer to it, subsequent to my employment. All of those things, there's no real way to know for how much or how long much you were being paid on. So things like that are a bit subjective. But whether you're entitled to it at all comes down to policy was implemented in your workplace. Was it top down from the government, or was it something that your employer chose to implement? जी जी जसलीन जी जिस तरह जे ਅਸੀਂ ਗੱਲ ਕਰੀਏ ਕੁਝ ਵੱਡੀ ਕੰਪਨੀਆਂ ਦੀ ਯੂਨੀਅਨਸ ਦੀ ਜਿਹੜੇ ਕਿ ਵੈਕਸੀਨ ਮੈਂਡੇਟ ਜਿਹੜੇ ਕਿ ਵੈਕਸੀਨ ਪਾਲਿਸੀ ਨੂੰ ਜ਼ਰੂਰੀ ਨਹੀਂ ਸਮਝਦੇ ਹਨ ਇਫ ਦੇ ਡਿਸਾਈਡ ਟੂ ਗੋ ਅਗੇਂਸਟ ਦ ਪਾਲਿਸੀ ਜੋ ਕੋਰਟ ਦੇ ਵਿੱਚ ਇਸ ਨੂੰ ਲੈ ਕੇ ਜਾਂਦੇ ਨੇ ਡੂ ਯੂ ਥਿੰਕ ਦੇ ਕੈਨ ਵਿਨ ਇਟ ਦੇ ਕੈਨ ਵਿਨ ਦ ਕੇਸ At this point, it's anybody's guess. Interesting thing to watch because, again, what we're looking at right now is a bit of an interesting, a kind of a battle between occupational health and safety concerns, not only for other staff and workers, but also for clients or people who are receiving care. We're seeing those health concerns and public health concerns up against individual and personal rights. And as we know from the past and from many human rights cases that have come and gone, there's not always an absolute justification
for preserving individual rights. Sometimes individual human rights or individual comfort or privacy can actually be a bit more flexible when it comes at the cost of the greater good. And so it will be up to the court, and I will be watching this as it unfolds in the coming weeks. ਜੀ ਜਸਤੀਨ ਜੀ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੇ ਨਾਲ ਜੁੜਨ ਦੇ ਲਈ ਅਤੇ ਸਾਰੀ ਜਾਣਕਾਰੀ ਸਾਡੇ ਨਾਲ ਸਾਡੇ ਦਰਸ਼ਕਾਂ ਦੇ ਨਾਲ ਸਾਂਝੀ ਕਰਨ ਲਈ। ਥੈਂਕ ਯੂ ਸੋ ਮਚ। Thank you again for having me. ਸਤਿ ਸ਼੍ਰੀ ਅਕਾਲ। ਸੋ ਹੈਡਲਾਈਨ ਕੈਨੇਡਾ ਵਿੱਚ ਇਹ ਸੀ ਸਾਡੀ ਅੱਜ ਦੀ ਖਾਸ ਪੇਸ਼ਕਸ਼। ਜੇਕਰ ਤੁਹਾਡਾ ਕੋਈ ਸਵਾਲ ਹੈ ਜਾਂ ਫਿਰ ਆਪਣਾ ਕੋਈ ਵਿਚਾਰ ਤੁਸੀਂ ਸਾਡੇ ਨਾਲ ਸਾਂਝਾ ਕਰਨਾ ਚਾਹੁੰਦੇ ਹੋ ਤਾਂ ਸਾਨੂੰ ਜ਼ਰੂਰ ਲਿਖ ਕੇ ਭੇਜੋ feedback@pdcnetwork.com ਤੇ। ਮਿਲਾਂਗੇ ਅਗਲੇ ਹਫ਼ਤੇ, ਉਦੋਂ ਤੱਕ ਲਈ ਮੈਨੂੰ ਦਿਓ ਇਜਾਜ਼ਤ ਤੇ ਦੇਸ਼ ਦੁਨੀਆ ਦੀਆਂ ਖਬਰਾਂ ਲਈ ਤੁਸੀਂ ਬਣੇ ਰਹੋ PDC ਨਿਊਜ਼ ਦੇ ਨਾਲ।